ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ YouTube ਚੈਨਲ ਕੁਲਦੀਪ ਆਟੋ ਇਲੈਕਟ੍ਰਿਕ ਸੈਂਟਰ ਤੇ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਜੀ। ਬੁਲਟ ਆਇਆ ਜੀ, ਇਹਨੂੰ ਲਾਉਣਾ ਜੀ ਆਪਾਂ ਇੱਕ ਪ੍ਰੋਜੈਕਟਰ, ਹੈਡਲਾਈਟ ਪ੍ਰੋਜੈਕਟਰ ਤੇ ਹੌਰਨ ਲਾਉਣੇ ਆ ਜੀ ਆਪਣਾ ਹੈਲਾ ਦੇ ਜਲਵਾ ਹੌਰਨ। ਤੇ ਬਾਕੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।